ਪੰਜਾਬ ਦੀ ਸਨਅਤੀ ਰਾਜਧਾਨੀ ਲੁਧਿਆਣਾ ਦੇ ਸਲਾਈ ਮਸ਼ੀਨ ਸਨਅਤਕਾਰਾਂ ਦੀ ਇੱਕ ਅਹਿਮ ਮੀਟਿੰਗ ਉੱਘੇ ਸਨਅਤਕਾਰ ਦਲਵੀਰ ਸਿੰਘ ਧਿਮਾਨ ਦੀ ਅਗਵਾਈ ਵਿੱਚ ਸਥਾਨਕ ਹੋਟਲ ਵਿਖੇ ਹੋਈ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਸਲਾਈ ਮਸ਼ੀਨ ਸਨਅਤਕਾਰਾਂ ਨੂੰ ਆ ਰਹੀਆਂ ਦਰਪੇਸ਼ ਮੁਸ਼ਕਲਾਂ ਨੂੰ ਅਮਲੀ ਰੂਪ ਵਿੱਚ ਹੱਲ ਕਰਵਾਉਣ ਲਈ ਵਿਚਾਰ ਵਟਾਂਦਰਾ ਕਰਨ ਉਪਰੰਤ ਇੱਕ ਨਵੇਂ ਪਲੇਟਫਾਰਮ USMPMA ਦਾ ਗਠਨ ਕੀਤਾ ਗਿਆ, ਜਿਸ ਦੇ ਸਮਰਥਨ ਵਿੱਚ ਬਹੁਤ ਸਾਰੇ ਸਨਅਤਕਾਰਾਂ ਨੇ SMSC ਤੋਂ ਅਸਤੀਫਾ ਦੇਣ ਅਤੇ ਨਵੀਂ ਜਥੇਬੰਦੀ ਦੇ ਸਾਥ ਦੇਣ ਦਾ ਐਲਾਨ ਵੀ ਕੀਤਾ ਗਿਆ। ਵੱਡੀ ਗਿਣਤੀ ਵਿੱਚ 71 ਮੈਂਬਰਾਂ ਵੱਲੋਂ ਇੱਕ ਨਵੇਂ ਪਲੇਟਫਾਰਮ ਯੂਨਾਈਟਿਡ ਸਲਾਈ ਮਸ਼ੀਨ ਐਂਡ ਪਾਰਟਸ ਮੈਨੂਫੈਕਚਰ ਐਸੋਸੀਏਸ਼ਨ ਦੀ ਕਮਾਂਡ ਦਲਵੀਰ ਸਿੰਘ ਧਿਮਾਨ ਅਤੇ ਸੁਨੀਲ ਔਲਖ ਹੱਥ ਸੰਭਾਲ ਦਿੱਤੀ। ਇਸ ਮੌਕੇ ਦਲਵੀਰ ਸਿੰਘ ਧਿਮਾਨ ਅਤੇ ਸੁਨੀਲ ਔਲਖ ਨੇ ਕਿਹਾ ਹੈ ਕਿ ਆਉਣ ਵਾਲੇ ਸਮੇਂ ਵਿੱਚ ਸਲਾਈ ਮਸ਼ੀਨ ਸਨਅਤਕਾਰਾਂ ਨੂੰ ਆ ਰਹੀਆਂ ਦਰਪੇਸ਼ ਮੁਸ਼ਕਲਾਂ ਦਾ ਹੱਲ ਕਰਵਾਉਣ ਅਤੇ ਸਲਾਈ ਮਸ਼ੀਨ ਸਨਅਤਕਾਰਾਂ ਨੂੰ ਕੌਮੀ ਅਤੇ ਕੌਮਾਂਤਰੀ ਪੱਧਰ ਤੇ ਅੱਗੇ ਲਿਜਾਣ ਲਈ ਹਰ ਪ੍ਰਕਾਰ ਦੇ ਯਤਨ ਆਰੰਭੇ ਜਾਣਗੇ। ਸਾਡੀ ਮੀਟਿੰਗ ਦਾ ਅੱਜ ਦਾ ਜਿਹੜਾ ਏਜੰਡਾ ਸੀਗਾ ਉਹ ਇਹ ਹੈ ਕਿ ਸਾਡੀ ਸਲਾਈ ਮਸ਼ੀਨ ਇੰਡਸਟਰੀ ਦੇ ਵਿੱਚ ਜਿਹੜੀ ਪਹਿਲਾਂ ਸਾਡੀ SCCPR ਬਣੀ ਹੋਈ ਸੀ ਉਹਦਾ ਜਿਹੜਾ ਪ੍ਰਧਾਨ ਸੀਗਾ ਉਹ ਕਿਸੇ ਦੀ ਕੋਈ ਗੱਲ ਨਹੀਂ ਸੀ ਮੰਨ ਔਰ ਨਾ ਹੀ ਕਿਸੇ ਗੱਲ ਦੇ ਵਿੱਚ ਉਹ ਹਾਮੀ ਭਰਦਾ ਸੀ। ਜੇ ਚਾਰ ਬੰਦੇ ਕਹਿੰਦੇ ਸਾਨੂੰ ਮੀਟਿੰਗ ਕਰਨੀ ਹੈ ਇਸ ਤੇਰੇ ਨਾਲ ਤਾਂ ਉਹ ਕਹਿੰਦਾ ਜੀ ਮੇਰੇ ਕੋਲ ਟਾਈਮ ਨਹੀਂ ਹੈ। ਇਸ ਕਰਕੇ ਨਾ ਜੇ ਅਸੀਂ ਇਸ ਗੱਲ ਤੋਂ ਬਹੁਤੇ ਦੁਖੀ ਹੁੰਦੇ ਹੋਏ ਇੱਕ ਉਹਨਾਂ ਨੇ 24 ਤਰੀਕ ਨੂੰ ਸਾਡੇ ਚੇਅਰਮੈਨ ਨੂੰ ਦਲਵੀਰ ਸਿੰਘ ਧਿਮਾਨ ਨੂੰ ਉਹਨਾਂ ਨੇ ਐਕਸ ਚੇਅਰਮੈਨ ਇੱਕ ਘੰਟੇ ਬਾਅਦ ਇਲੈਕਸ਼ਨ ਤੋਂ ਕਹਿ ਦਿੱਤਾ ਕਿ ਜਿਹੜੀ ਕਿ ਸਾਨੂੰ ਗੱਲ ਬਹੁਤ ਹੀ ਪਿੰਚ ਕੀਤੀ ਹੈ ਔਰ ਜਿਹੜੀ ਠੀਕ ਨਹੀਂ ਸੀ, ਨਾ ਉਹਨਾਂ ਨੇ ਕੋਈ ਆਪਣਾ ਮੈਮੋਰੈਂਡਮ ਆਰਟੀਕਲ ਪੜ੍ਹਿਆ ਔਰ ਨਾ ਹੀ ਉਹਨਾਂ ਨੇ ਕੋਈ ਇਸ ਗੱਲ ਦੇ ਕੋਈ ਆਪਣੀ ਦਲੀਲ ਸੁਣੀ। ਉਹਨੇ ਕਿਹਾ ਮੈਂ ਆਪਣੀ ਵਿਟੋ ਪਾਵਰ ਵਰਤ ਰਿਹਾ ਔਰ ਵਿਟੋ ਪਾਵਰ 'ਤੇ ਹੀ ਮੈਂ ਕੰਮ ਲਊਂਗਾ ਅਤੇ ਨਾ ਉਹ ਕਿਸੇ ਦੀ ਗੱਲ ਸੁਣਦੇ ਸੀ। ਇਸ ਕਰਕੇ ਸਾਨੂੰ ਅੱਜ ਤੰਗ ਹੋ ਕੇ ਸਾਰੇ ਪੈਟਰਨ ਮੈਂਬਰਾਂ ਨੇ ਵੀ ਉਹਨਾਂ ਨੂੰ ਬਹੁਤ ਸਮਝਾਇਆ ਲੇਕਿਨ ਉਹ ਸਮਝੇ ਨਹੀਂ ਹੈ। ਇਸ ਕਰਕੇ ਸਾਨੂੰ ਆਪਣੀ ਨਵੀਂ ਐਸੋਸੀਏਸ਼ਨ ਅੱਜ ਬਣਾਉਣੀ ਪਈ ਜਿਹਦਾ ਨਾਂ ਹੈਗਾ ਯੂਨਾਈਟਿਡ ਸਵਿੰਗ ਮਸ਼ੀਨ ਪਾਰਟਸ ਮੈਨੂਫੈਕਚਰਸ ਐਸੋਸੀਏਸ਼ਨ ਹਿੱਲ ਰੋਡ ਲੁਧਿਆਣਾ। ਅੱਜ ਦੀ ਮੀਟਿੰਗ ਏਜੰਡਾ ਇਹ ਸੀਗਾ ਕਿ ਅਸੀਂ ਜਿੰਨੇ ਵੀ ਮੈਨੂਫੈਕਚਰ ਹੈਗੇ ਨੇ ਐਕਚੁਅਲ ਮੈਨੂਫੈਕਚਰ ਉਹਨਾਂ ਨੂੰ ਅਸੀਂ ਇਕੱਠਾ ਕਰੀਏ ਅਤੇ ਇੱਕ ਨਵੀਂ ਐਸੋਸੀਏਸ਼ਨ ਫੋਰਮ ਕਰੀਏ ਅਤੇ ਸਮ ਸਰੋਪ ਅਸੀਂ ਪਹਿਲੇ ਵੀ 2 ਦਿਨ ਪਹਿਲੇ ਗੱਲ ਕਰ ਰਹੇ ਸੀਗੇ, ਵਿਨੇ ਜੀ ਨੇ ਗੱਲ ਕੀਤੀ ਸੀ ਕਿ ਪੂਲ ਜਿਹਾ ਕ੍ਰੀਏਟ ਕਰੀਏ ਤਾਂ ਕਿ ਫੰਡਸ ਦਾ ਪੂਲ ਕ੍ਰੀਏਟ ਕਰੀਏ ਜਿੱਥੋਂ ਕਿ ਕੋਈ ਵੀ ਮੈਨੂਫੈਕਚਰ ਕੋਈ ਇਨੋਵੇਸ਼ਨ ਲਿਆਉਣਾ ਚਾਹੁੰਦਾ ਅਤੇ ਉਹਦੀ ਉਸ ਤੋਂ ਹੈਲਪ ਕੀਤੀ ਜਾਵੇ ਅਤੇ ਅਸੀਂ ਉਹ ਬਾਰੇ ਵੀ ਅਸੀਂ ਸੋਚ ਰਹੇ ਹੈਗੇ ਅਤੇ ਬਹੁਤ ਜਲਦੀ ਵੀ ਵਿਲ ਬੀ ਏਬਲ ਟੂ ਸੋਰਸ ਇਟ। ਜਿਸ ਤਰ੍ਹਾਂ ਸਲਾਈ ਮਸ਼ੀਨ ਕਿ ਜਿਹੜਾ ਪਹਿਲਾ ਪਲੇਟਫਾਰਮ ਸੀਗਾ ਜਾਂ ਉਸ ਤੋਂ ਪਹਿਲੇ ਵੀ ਜਿਹੜਾ ਬਣਿਆ ਹੋਇਆ ਸੀਗਾ ਉਹ ਕੰਮ ਨਹੀਂ ਪ੍ਰੋਪਰਲੀ ਕਰਦੇ ਪਏ, ਉਹਨਾਂ ਦਾ ਇੰਟਰਸਟ ਮੈਨੂਫੈਕਚਰਿੰਗ ਵੱਲ ਘੱਟ ਹੈਗਾ। ਹੁਣ ਜਦ ਤੱਕ ਮੈਨੂਫੈਕਚਰ ਨਹੀਂ ਕਰੋਗੇ ਤਾਂ ਤੁਸੀਂ ਮਾਲ ਕਿੱਥੋਂ ਵੇਚੋਗੇ, ਟ੍ਰੇਡਿੰਗ ਕਰਕੇ ਤਾਂ ਨਹੀਂ ਹੋ ਸਕਦਾ। ਅਸੀਂ ਚਾਹੁੰਦੇ ਕਿ ਜਿੰਨੇ ਮੈਨੂਫੈਕਚਰਸ ਹੈ ਉਹ ਇੱਕ ਪਲੇਟਫਾਰਮ ਤੇ ਅਸੀਂ ਖੜੇ ਹੋਈਏ, ਉਹ ਜਿਹੜੇ ਹੈਗੇ ਉਹਨੂੰ ਬਿਕੋਜ਼ ਜਿਹੜੇ ਮੈਨੂਫੈਕਚਰ ਹੈਗੇ ਉਹੀ ਅੱਗੇ ਇੱਕ ਅੱਛਾ ਪ੍ਰੋਡਕਟ ਬਣਾ ਕੇ ਵੀ ਕੈਨ ਕੰਪੀਟ ਵਰਲਡ ਵਾਈਡ ਐਂਡ ਵੀ ਸ਼ੁੱਡ ਬੀ ਡੂਇੰਗ ਦੈਟ ਇਨਸਟੈਡ ਕਿ ਕੋਈ ਪਰਸਨਲ ਗੱਲਾਂ ਜਿਹੜੀਆਂ ਹੁੰਦੀਆਂ ਜੋ ਪ੍ਰੀਵੀਅਸ ਐਸੋਸੀਏਸ਼ਨ ਕਰਦੀ ਪਈ ਹੈ ਉਹ ਨਾ ਅਸੀਂ ਕਰੀਏ, ਅਸੀਂ ਯੂਨਾਈਟਿਡਲੀ ਚੱਲੀਏ। ਲੁਧਿਆਣਾ ਤੋਂ ਗੁਰਮੀਤ ਨਿੱਜਰ ਦੀ ਰਿਪੋਰਟ, ਕੈਮਰਾਮੈਨ ਅਮਨਦੀਪ ਦੇ ਨਾਲ ਫੌਕਸ .ਪੰਜਾਬੀ, ਯੂਅਰ ਸਿਟੀ ਯੂਅਰ ਨਿਊਜ਼।